ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ CNN ਟੋਰਾਂਟੋ। ਅਗੀਤਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਸ਼ੋਅ ਦੇ ਵਿੱਚ। ਸਤਿ ਸ਼੍ਰੀ ਅਕਾਲ। मैं सोचा कि पंजाब दे विच कट बड़े लगन लग गए तां करके थोड़ा जा लगे की गुफा दे विच बैठे हो, माइक थोड़ा जा लागे कर लो, आवाज थोड़ी जी डिस्टर्बेंस जी आ रही है। हाँ जी, फर्क पै गया जी, बिल्कुल बिल्कुल जी। आओ फिर हम गल बात करिए थोड़ी जी। चीनी भाई चाइनीज फॉरेन मिनिस्टर वैंग, आई थिंक मिनिस्टर वैंग यी ऑन हिज विजिट इंडिया दे ते जा रहे ने, ते इंडियन फॉरेन मिनिस्टर जयशंकर जी ने कहा है कि बॉर्डर दे उत्ते पीस मीनिंग दोनों दे विच एकता होनी बहुत वड्डी जरूरी है बिकॉज चीनी चीनी भाई भाई। हाँ, असल में ना अभी जरा पिछले समय दौरान चीन ने ना विस्तारवादी तहत ना विस्तार करने वास्ते अपने मुल्क का उन्होंने की किया कि भारत वाले पास अपने पिंड बसाने शुरू कर दिए, तिब्बत वाले पास अपना जरा कि पूरा अपना हक जमा जमाने की कोशिश की है, बल्कि हेडफोन कट दो बार, शायद ठीक हो जाए फोन दे नाल सार लो अज हेडफोन थोड़ी जी ना इदां लगदा कि हां थोड़ा जिहा सार सकदे। हां जी, नहीं नहीं तुसीं माइक ला ही लो। चीन दा समझौता हुण उहदे विदेश मंत्री हैगे आ, उहदे हमरुतबा जयशंकर हैगे आ, विदेश मंत्री जिहड़े वांग जी आए आ इत्थे इंडिया दे विच, उह गलबात चल रही है उहनां दी। उहनां ने कहा भी आपां किदां अपने मुल्कां नूं दोवें मुल्कां नूं अगे वधा सकदे आ। पहली गल यह रखी है जयशंकर ने कि सानूं पहली गल तां जिहड़ा टेंशन अपनी वध रही ने सरहद उत्ते, उहनां टेंशन नूं घटाउणा लाजमी होएगा जी, क्योंकि जदों साडा सारा कुछ ध्यान तां साडी बॉर्डर ते लग्गिया होया फिर आपां की तरक्की कर सकदे आ। ते उह चीन ने भी गल आखी आ भी असीं भी जिहड़े संबंध हैगे आ उह सुखावे चाहुंदे आ, ਤੇ ਅਸੀਂ ਵੀ ਨੀ ਚਾਹੁੰਦੇ, ਅਸੀਂ ਵੀ ਸ਼ਾਂਤੀ ਬਹਾਲ ਰੱਖਣਾ ਚਾਹੁੰਦੇ ਹਾਂ। ਬੇਸ਼ੱਕ ਫਿਰ ਜਿਹੜਾ ਕਿ ਸਾਡਾ ਜਿਹੜਾ ਕਿ ਭਾਰਤ ਦਾ ਸੁਰੱਖਿਆ ਸਲਾਹਕਾਰ ਆ ਅਜੀਤ ਡੋਵਾਲ, ਉਸ ਨੂੰ ਇਹ ਚੀਨੀ ਵਿਦੇਸ਼ ਮੰਤਰੀ ਨੇ ਮੁਲਾਕਾਤ ਲਈ ਆਪਣੇ ਉੱਥੇ ਆਉਣ ਵਾਸਤੇ ਕਿਹਾ ਚੀਨ ਦੇ ਵਿੱਚ ਤੁਸੀਂ ਆਓ, ਤੇ ਪਰ ਡੋਵਾਲ ਨੇ ਇਸ ਗੱਲ ਕਹਿਤਾ ਕਿ ਤੁਸੀਂ ਪਹਿਲਾਂ ਨਾ ਜੀ ਆਪਾਂ ਸਰਹੱਦ ਦੇ ਉੱਤੇ ਸ਼ਾਂਤੀ ਕਰ ਲਈਏ, ਇੱਕ ਦੂਜੇ ਦੇ ਨਾਲ ਆਪਾਂ ਪਹਿਲਾਂ ਸ਼ਾਂਤ ਰਹਿ ਜਾਈਏ, ਉਸ ਤੋਂ ਬਾਅਦ ਫਿਰ ਆਪਾਂ ਇਕੱਠੇ ਹੋਵਾਂਗੇ ਜੀ, ਮੈਂ ਚੀਨ ਵੀ ਆਵਾਂਗਾ ਜੀ, ਮੈਂ ਕੋਈ ਚੱਕਰ ਦੀ ਗੱਲ ਨੀ, ਮਤਲਬ ਕਿ ਜਵਾਬ ਦੇਣਾ ਇੱਕ ਤਰ੍ਹਾਂ ਦਾ, ਮਤਲਬ ਚੀਨ ਦੇ ਵਿਦੇਸ਼ ਮੰਤਰੀ ਨੂੰ ਸਾਡਾ ਸੁਰੱਖਿਆ ਸਲਾਹਕਾਰ ਜਵਾਬ ਦੇ ਰਿਹਾ ਵੀ ਮੈਂ ਨਹੀਂ ਆਵਾਂਗਾ ਉਦੋਂ ਤੱਕ ਜਦੋਂ ਤੱਕ ਤੁਸੀਂ ਸਰਹੱਦ ਉੱਤੇ ਸ਼ਾਂਤੀ ਨਹੀਂ ਲੈ ਕੇ ਆਉਂਦੇ। ਸਰਹੱਦ ਉੱਤੇ ਅਜੇ ਵੀ ਨਾ ਦੇਖੋ ਇਹਨਾਂ ਨੇ ਮੇਰੇ ਖਿਆਲ ਚ ਜਿਵੇਂ ਰਾਹੁਲ ਗਾਂਧੀ ਕਹਿੰਦੇ ਆ ਨਾ ਕਿ ਚੀਨ ਨੇ ਕਾਫੀ ਮੇਰੇ 60-70 ਕਿਲੋਮੀਟਰ ਦੇ ਕਰੀਬ ਭਾਰਤ ਵਾਲੇ ਵੱਧ ਚੁੱਕੇ ਨੇ ਜੀ, ਤੇ ਇੱਕ ਇਲਾਕੇ ਤਾਂ ਇੱਕ ਪਿੰਡ ਤੱਕ ਵਸਾ ਲਿਆ ਆਪਣਾ ਜੀ ਇਹਨਾਂ, ਤੇ ਵੱਧ ਰਿਹਾ, ਤੇ ਇਸ ਤਰ੍ਹਾਂ ਕਰਕੇ ਜੇਕਰ ਸ਼ਾਂਤੀ ਕਰਕੇ ਜਿਵੇਂ ਪਹਿਲਾਂ ਕਿਹਾ ਸੀਗਾ ਚੀਨੀ ਭਾਈ ਭਾਈ ਹਿੰਦੀ ਚੀਨੀ ਭਾਈ ਭਾਈ ਕਰਕੇ ਚੀਨ ਨੇ ਆਪਣਾ ਰੰਗ ਦਿਖਾ ਦਿੱਤਾ ਸੀਗਾ, ਇਹ ਹਾਲਾਤ ਕਿਤੇ ਹੋਣ ਦਾ ਫਿਰ ਕਰਨੇ ਹੁਣ। ਵੈਸੇ ਇਹ ਵਿਦੇਸ਼ ਮੰਤਰੀ ਜਿਹੜਾ ਵਾਂਗ ਈ ਹੈਗਾ ਉਹਦਾ ਨਾ ਚੀਨ ਦਾ ਉਸ ਵੱਲੋਂ ਕੀਤੀਆਂ ਜਾ ਰਹੀਆਂ ਗੱਲਾਂ ਇੰਜ ਲੱਗਦਾ ਕਿ ਚੀਨ ਥੋੜਾ ਸੁਖਾਵਾਂ ਮਾਹੌਲ ਚਾਹੁੰਦਾ ਹੁਣ जी। 905-813-1320 905-813-1320 ਖਬਰਾਂ ਆ ਰਹੀਆਂ ਸੀ ਟਿਕਟੋਕ ਵਾਪਸ ਸ਼ਾਇਦ ਆ ਸਕਦਾ ਜੇ ਦੋਨੋਂ ਭਰਾਵਾਂ ਦੇ ਵਿੱਚ ਸੁਲਾ ਹੋ ਜਾਵੇ ਤਾਂ
ਟਿਕਟੋਕ ਮੁੜ ਕੇ ਟਿਕਟੋਕ ਦੀ ਲੋਕਲ ਬੜੀ ਉਹ ਹੈਗੀ ਹੈ ਤਮੰਨਾ ਵੀ ਟਿਕਟੋਕ ਮੁੜ ਕੇ ਫਿਰ ਵਾਪਸ ਆ ਗਏ ਉੱਥੇ ਜੇ ਦੋਨੋਂ ਭਰਾ ਇਸ ਵੇਲੇ ਜੇ ਸ਼ਾਂਤੀਪੂਰਨ ਰੱਖਣ ਤਾਂ ਬਹੁਤ ਕਹਿ ਲਓ ਕਿ ਮੁਲਕ ਅੱਗੇ ਵੱਧ ਸਕਦਾ ਜੀ ਐਂਡ ਸ਼ਾਂਤੀ ਹੋ ਸਕਦੀ ਅਤੇ ਹੋਰ ਆਪਾਂ ਕੰਮ ਕਿਤੇ ਹੋਰ ਦਿਮਾਗ ਕਿਤੇ ਲਾ ਸਕਦੇ ਹਾਂ ਭਾਵ ਮੋਦੀ ਸਾਹਿਬ ਨੂੰ ਪਤਾ ਹੀ ਹੈ ਕਿ ਹੁਣ ਕਈ ਕਈ ਕਿਸਾਨਾਂ ਨੂੰ ਤਾਂ ਚੰਡੀਗੜ੍ਹ ਐਂਟਰ ਹੀ ਨਹੀਂ ਕਰਨ ਦਿੱਤਾ ਇਸ ਵੇਲੇ ਧਰਨਾ ਲਾ ਕੇ ਬੈਠੇ ਨੇ ਜੀ ਹਰਿਆਣਾ ਦੇ ਜਿਹੜੇ ਕਿਸਾਨ ਨੇ ਹਰਿਆਣਾ ਤੇ ਪੰਜਾਬ ਦੇ ਕਿਸਾਨ ਇਕੱਠੇ ਹੋ ਗਏ ਮੁੜ ਕੇ ਫਿਰ ਮੋਹਾਲੀ ਵਿੱਚ ਪੁੱਡਾ ਗਰਾਊਂਡ ਦੋਵੇਂ ਸੂਬਿਆਂ ਦੇ ਇਕੱਠੇ ਕਿਸਾਨ ਹੋਏ ਨੇ ਮੁੱਦਾ ਹੈਗਾ ਜੀ ਇਹਦਾ ਨਾ ਬੀਬੀ ਐਮ ਬੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈਗਾ ਉਹਦੇ ਵਿੱਚ ਨਾ ਜੀ ਆਪਣਾ ਪੰਜਾਬ ਤੇ ਹਰਿਆਣਾ ਦਾ ਸਥਾਈ ਮੈਂਬਰ ਇੱਕ ਲਾਜ਼ਮੀ ਹੁੰਦਾ ਹੈ ਤੇ ਕੇਂਦਰ ਸਰਕਾਰ ਨੇ ਸਥਾਈ ਮੈਂਬਰਸ਼ਿਪ ਖਤਮ ਕਰ ਦਿੱਤੀ ਹੈ ਪੰਜਾਬ ਤੇ ਹਰਿਆਣਾ ਦੀ ਦੋਵੇਂ ਪਾਸਿਆਂ ਦੇ ਕਿਸਾਨ ਹੁਣ ਫਿਰ ਲਾਲ ਪੀਲੇ ਹੋਏ ਨੇ ਮੋਦੀ ਸਰਕਾਰ ਦੇ ਖਿਲਾਫ਼ ਤੇ ਇੱਕ ਇਹ ਵੀ ਮਾਮਲਾ ਹੈਗਾ ਕਿ ਐਮ ਐਸ ਪੀ ਤੇ ਕਾਨੂੰਨ ਬਣਾਉਣਾ ਸੀਗਾ ਐਮ ਐਸ ਪੀ ਤੇ ਜਿਹੜੀ ਅੱਗੇ ਕਾਰਵਾਈ ਕਰਨੀ ਸੀ ਕਮੇਟੀ ਬਣਾਉਣੀ ਸੀ ਉਹ ਕਮੇਟੀ ਵੀ ਅਜੇ ਤੱਕ ਨਹੀਂ ਬਣਾਈ ਇਸ ਕਰਕੇ ਵੀ ਕਿਸਾਨ ਜਿਹੜੇ ਹੈਗੇ ਆ ਥੋੜੇ ਔਖੇ ਹੈਗੇ ਆ ਮੋਦੀ ਜੀ ਨਾਲ ਤੇ ਉਹ ਸੰਦਰਭ ਵਿੱਚ ਉਹਨਾਂ ਨੇ ਕੱਲ ਇਕੱਠੇ ਹੋਏ ਨੇ ਮੋਹਾਲੀ ਦੇ ਪੁੱਡਾ ਗਰਾਊਂਡ ਦੇ ਵਿੱਚ ਦੋਵੇਂ ਪੱਖਾਂ ਤੇ ਪੁੱਡਾ ਗਰਾਊਂਡ ਦੇ ਵਿੱਚ ਨਾਅਰੇਬਾਜ਼ੀ ਵਗੈਰਾ ਕੀਤੀ ਆ ਤੇ ਪਰ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਤੇ ਪਰ ਉਹਨਾਂ ਨੇ ਫਿਰ ਬੱਸ ਕੀਤੀ ਬੱਸ ਨਾਲ 40 ਦੇ ਕਰੀਬ ਕਿਸਾਨ ਰਾਜਪਾਲ ਭਵਨ ਦੇ ਵਿੱਚ ਗਏ ਪੰਜਾਬ ਦੇ ਤੇ ਜਾ ਕੇ ਉੱਥੇ ਦਿੱਤਾ ਮੰਗ ਪੱਤਰ ਵੀ ਇਹ ਨਾ ਤੁਸੀਂ ਕਰੋ ਸਾਡੀ ਸਥਾਈ ਮੈਂਬਰਸ਼ਿਪ ਉੱਥੇ ਬਿਲਕੁਲ ਹੀ ਬੀਬੀਐਨ ਵਿੱਚ ਹੋਣੀ ਚਾਹੀਦੀ ਆ ਸੋ ਕਿਸਾਨਾਂ ਵੱਲੋਂ ਮੰਗ ਪੱਤਰ ਲੈ ਲਿਆ ਗਿਆ ਰਾਜਪਾਲ ਵੱਲੋਂ ਬਾਕੀ ਉਹ ਅਮਲ ਕਿਵੇਂ ਹੁੰਦਾ ਅਮਲੀ ਰੂਪ ਕਿਵੇਂ ਹੁੰਦਾ ਉਹ ਵੱਖਰੀ ਗੱਲ ਆ ਜੀ ਲਾਈਨਸ ਅਸੀਂ ਓਪਨ ਕਰ ਚੁੱਕੇ ਹਾਂ ਜੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਤੁਹਾਡਾ ਕੋਈ ਸਵਾਲ ਜਵਾਬ ਹੋਵੇ ਅਕੀਦਾ ਸਾਹਿਬ ਲਾਈਵ ਨੇ ਪਟਿਆਲੇ ਤੋਂ ਸਾਡੇ ਪਟਿਆਲੇ ਸਟੂਡੀਓ ਦੇ ਵਿੱਚੋਂ 905-813-1320 IPTV ਤੁਸੀਂ ਜੇ ਦੇਖਣਾ ਚਾਹੁੰਦੇ ਹੋ ਵਧੀਆ 4K ਕੁਆਲਿਟੀ ਦਾ IPTV ਬਾਕਸ $8 ਤੇ ਕੁਛ ਸੈਂਟ ਪ੍ਰਤੀ ਮਹੀਨਾ ਤੁਹਾਨੂੰ ਦੇਣੇ ਪੈਣਗੇ ਡੱਬਾ ਲੈਣਾ ਚਾਹੁੰਦੇ ਹੋ ਤਾਂ ਹਾਈ ਐਂਡ ਦੇ ਓਰੀਜਨਲ ਔਥੈਂਟੀਕੇਸ਼ਨ ਵਾਲੇ ਡੱਬੇ ਸਾਡੇ ਕੋਲ ਪਹੁੰਚੇ ਹੋਏ ਨੇ ਮੈਗ ਦੇ ਜਿਹੜੇ ਮਰਜ਼ੀ ਮੈਗ ਦੇ ਲੈਣਾ ਚਾਹੁੰਦੇ ਹੋ ਮਹੀਨੇ ਦੇ ਜੀ ਸਾਲ ਦਾ ਇੱਕ ਪੱਤਾ ਲੈਣਾ ਤੁਹਾਡੇ ਤੋਂ ਅਤੇ ਬਾਕੀ ਉਹੀ ਚਲ ਚਿੱਤਰ ਉਹੀ ਸਾਰਾ ਕੁਛ ਤੁਹਾਨੂੰ ਮਿਲੇਗਾ ਜੀ $8 ਐਂਡ ਕੁਛ ਸੈਂਟ ਨੇ ਸੋ ਕਾਲ ਕਰ ਸਕਦੇ ਹੋ ਸਾਡੀ ਟੀਮ ਨੂੰ 647-554-5859 647-554-5859 ਤੇ ਕਾਲ ਕਰ ਸਕਦੇ ਹੋ ਮਾਨ ਸਾਹਿਬ ਦੀ ਗੱਲਬਾਤ ਕਰੀਏ ਹੁਣ ਤਾਂ ਮਾਨ ਸਾਹਿਬ ਦੀ ਗੱਲਬਾਤ ਹੋਣਗੀਆਂ ਮੇਰੀ ਮੁਰਾਦ ਭਗਵੰਤ ਮਾਨ ਜੀ ਜਦੋਂ ਉਹ ਫਾਈਨੈਂਸ਼ੀਅਲ ਪੈਕੇਜ ਦੀ ਗੱਲਬਾਤ ਕਰਨ ਗਏ ਸੀ ਸਪੋਰਟ ਕਰਨ ਬਾਤ ਗਏ ਸੀ ਉੱਥੋਂ ਪਰਮਿੰਦਰ ਸਿੰਘ ਢੀਂਡਸਾ ਬਾਰੇ ਵੀ ਗੱਲਬਾਤ ਹੋਈ ਸੀ ਹਾਂ ਪਰਮਿੰਦਰ ਢੀਂਡਸਾ ਜਿਹੜੇ ਹੈਗੇ ਨਾ ਜੀ ਉਹ ਸੁਖਦੇਵ ਸਿੰਘ ਢੀਂਡਸਾ ਦੇ ਸਪੁੱਤਰ ਹੈਗੇ ਆ ਤੇ ਫਰਜੰਦ ਹੈਗੇ ਆ ਤੇ ਉਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਬਤਮਤ ਰਹਿ ਚੁੱਕੇ ਆ ਬਾਅਦ ਵਿੱਚ ਫਿਰ ਕੁਝ ਉਹਨਾਂ ਦੀਆਂ ਆਪਸ ਦੇ ਵਿੱਚ ਗੱਲਾਂ ਬਾਤਾਂ ਗਲਤ ਹੋ ਗਈਆਂ ਤੇ ਦੋਵੇਂ ਟੁੱਟ ਗਏ ਸੀਗੇ ਢੀਂਡਸਾ ਪਰਿਵਾਰ ਤੇ ਬਾਦਲ ਪਰਿਵਾਰ ਤੇ ਮੁੜ ਕੇ ਢੀਂਡਸਾ ਪਰਿਵਾਰ ਨੇ ਬੀਜੇਪੀ ਦੇ ਨਾਲ ਸਮਝੌਤਾ ਕਰ ਲਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਬਣਾ ਕੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਗਏ ਆ ਜੀ ਉਧਰਲੇ ਪਾਸੇ ਭਾਜਪਾ ਵਾਲੇ ਪਾਸੇ ਹੋਈ ਢੀਂਡਸਾ ਸਾਹਿਬ ਵੀ ਚਲੇ ਗਏ ਸੀਗੇ ਜਦੋਂ ਭਗਵੰਤ ਮਾਨ ਪ੍ਰਧਾਨ ਮੰਤਰੀ ਤੋਂ ਪੈਕੇਜ ਲੈਣ ਵਾਸਤੇ 1,00,000 ਕਰੋੜ ਦੀ ਡਿਮਾਂਡ ਕੀਤੀ ਹੈ ਤਾਂ ਉਸਦਾ ਪਰਮਿੰਦਰ ਸਿੰਘ ਢੀਂਡਸਾ ਨੇ ਸਮਰਥਨ ਕੀਤਾ ਉਹ ਕਹਿੰਦੇ ਆ ਜੀ ਦੇਖੋ ਵਧੀਆ ਗੱਲ ਏਦਾਂ ਹੀ ਹੋਣੀ ਆ ਜੇਕਰ ਕੇਂਦਰ ਸਰਕਾਰ ਸਾਡੇ ਪੰਜਾਬ ਨੂੰ ਕੋਈ ਪੈਕੇਜ ਦੇਵੇ ਭਗਵੰਤ ਮਾਨ ਨੇ ਪੈਕੇਜ ਮੰਗ ਕੇ ਗਲਤ ਨਹੀਂ ਕੀਤਾ ਸਗੋਂ ਭਗਵੰਤ ਮਾਨ ਜਿਹੜਾ ਹੈਗਾ ਪੰਜਾਬ ਦੇ ਫਾਇਦੇ ਲਈ ਉੱਥੇ ਗਏ ਨੇ ਦਿੱਲੀ ਤੋਂ ਬਿਨਾਂ ਕੇਂਦਰ ਸਰਕਾਰ ਤੋਂ ਬਿਨਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ ਦੱਸ ਦਈਏ ਕਿ ਸਾਰੇ ਹੀ ਜਿਹੜੇ ਨੇਤਾ ਹੈਗੇ ਆ ਬੀਜੇਪੀ ਵਾਲੇ ਬਾਕੀ ਨੇਤਾ ਹੈਗੇ ਆ ਜਿੱਦਾਂ ਕਿ ਇਹ ਆਪਣਾ ਨੇਤਾ ਕੀ ਗਰੇਵਾਲ ਵਰਗੇ ਬੰਦੇ ਹੈਗੇ ਆ ਜਿਵੇਂ ਕਿ ਸਿਰਸਾ ਵਰਗੇ ਬੰਦੇ ਹੈਗੇ ਆ ਉਹ ਆਖੀ ਜਾਂਦੇ ਆ ਕਿ ਇਹ ਹੁਣ ਪੈਕੇਜ ਲੈਣ ਵਾਸਤੇ ਕਿਉਂ ਆਇਆ ਵਾਅਦੇ ਨੇ ਆਪ ਕੀਤੇ ਸੀਗੇ ਤੇ ਜਦੋਂ ਵਾਅਦੇ ਆਪ ਕੀਤੇ ਸੀ ਮਤਲਬ ਫਿਰ ਵਾਅਦੇ ਪੂਰੇ ਵੀ ਤੁਸੀਂ ਕਰੋ ਉਹ ਤਾਂ ਇਹ ਕਹਿੰਦੇ ਆ ਪਰ ਦੂਜੇ ਪਾਸੇ ਉਹਨਾਂ ਦੇ ਗਰੁੱਪ ਦਾ ਬੰਦਾ ਢੀਂਡਸਾ ਸਮਰਥਨ ਕਰ ਰਿਹਾ ਭਗਵੰਤ ਮਾਨ ਦੇ ਇਸ ਪੈਕੇਜ ਮੰਗਣ ਦਾ ਅਰਜ਼ੀ ਗੱਲਬਾਤ ਕਰੀਏ ਜੀ ਫਾਰਮਰ MLA ਦੀ ਗੱਲਬਾਤ ਅਰਵਿੰਦ ਖੰਨਾ ਜੀ ਨੇ ਇੱਕ ਚਿੱਠੀ ਲਿਖੀ ਹੈ ਜੀ ਚੀਫ ਮਿਨਿਸਟਰ ਆਫ ਪੰਜਾਬ ਨੂੰ ਹਾਂਜੀ ਹਾਂਜੀ ਉਹ ਚਿੱਠੀ ਬੜੀ ਅਹਿਮ ਹੈ ਜੀ ਮੇਰੇ ਖਿਆਲ 'ਚ ਇਹ ਆਪਣੇ ਆਪ 'ਚ ਹੀ ਬੜਾ ਵੱਡਾ ਮੁੱਦਾ ਹੈਗਾ ਇਹ ਅਰਵਿੰਦ ਖੰਨਾ ਜੀ ਸਾਬਕਾ ਵਿਧਾਇਕ ਇਹਦੇ ਨਾਲ ਅੱਜ ਕੱਲ੍ਹ ਭਾਜਪਾ ਚਲੇ ਗਏ ਸੀ ਉਹ ਤੇ ਇਹਨਾਂ ਨੇ ਇੱਕ ਮੁੱਦਾ ਚੁੱਕਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲੇ ਉਹਨਾਂ ਨੇ ਕਿਹਾ ਜਿਹੜੀਆਂ ਕਿ ਪੰਜਾਬ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹ ਵਿਦਿਆਰਥੀਆਂ ਦੀ ਬਹੁਤ ਜ਼ਿਆਦਾ ਲੁੱਟ ਕਰ ਰਹੀਆਂ ਨੇ ਤੇ ਇਹਨਾਂ ਦੇ ਉੱਪਰ ਕਿਸੇ ਦੀ ਕੋਈ ਕਮਾਂਡ ਨਹੀਂ ਹੈ ਯੂਨੀਵਰਸਿਟੀਆਂ ਉੱਪਰ ਕੋਈ ਸਰਕਾਰ ਦੀ ਪਰਵਾਹ ਨਹੀਂ ਕਰਦੇ ਤੇ ਇਹ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇ ਉਹਨਾਂ ਨੂੰ ਖੁੱਡੇ ਲੈ ਲਾਉਣ ਵਾਸਤੇ ਇਹ ਬਹੁਤ ਖਤਰਨਾਕ ਗੇਮ ਖੇਡ ਰਹੀਆਂ ਨੇ ਜੀ ਤੇ ਇਹਨਾਂ ਯੂਨੀਵਰਸਿਟੀਆਂ ਦੇ ਉੱਪਰ ਕਮਾਂਡ ਕਰਨ ਲਈ ਪੰਜਾਬ ਸਰਕਾਰ ਦੀ ਕਮਾਂਡ ਕਰਨ ਲਈ ਇੱਕ ਮਜ਼ਬੂਤ ਰੈਗੂਲੇਟਰ ਬਣਾਇਆ ਜਾਵੇ ਤਾਂ ਕਿ ਇਹਨਾਂ ਯੂਨੀਵਰਸਿਟੀਆਂ ਦੇ ਉੱਪਰ ਅੰਕੁਸ਼ ਲਗਾਇਆ ਜਾਵੇ ਹੁਣ ਇਹਨਾਂ ਦਾ ਕੋਈ ਪਤਾ ਹੀ ਨਹੀਂ ਹੈਗਾ ਕਿੰਨੀ ਫੀਸ ਰੱਖਦੇ ਨੇ ਇਹ
ਇਹਨਾਂ ਦੀ ਫੀਸ ਦੇ ਸਟਰਕਚਰ ਦਾ ਕੋਈ ਪਤਾ ਨਹੀਂ ਕਦੋਂ ਫੀਸ ਦਾ ਲੈਣੇ, ਕਦੋਂ ਵਿਦਿਆਰਥੀਆਂ ਨੂੰ ਇਹ ਡਾਂਗ ਚੱਕ ਕੇ ਕਹਿ ਦੇਣ ਵੀ ਇੰਨੀ ਫੀਸ ਦੋ, ਨਹੀਂ ਤੁਸੀਂ ਤਾਂ ਆਪਣਾ ਜਾਓ ਘਰ ਨੂੰ ਆਪਣੇ। ਤੇ ਇਸ ਕਰਕੇ ਇਹਨਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸਬਜੈਕਟ ਸ਼ੁਰੂ ਕਰਨਾ ਚਾਹੁੰਦੀਆਂ ਨੇ ਤਾਂ ਸਬਜੈਕਟ ਸ਼ੁਰੂ ਕਰ ਦੇਣਗੀਆਂ ਮੌਕੇ ਵਿੱਚ ਵਿਚਾਲੇ, ਤੇ ਵਿਦਿਆਰਥੀ ਤੋਂ ਪੈਸੇ ਲੰਘਣਗੀਆਂ। ਫਿਰ ਇਹ ਯੂਨੀਵਰਸਿਟੀਆਂ ਦਾ ਇੱਕ ਠੱਗੀ ਦਾ ਬਣ ਚੱਲ ਰਿਹਾ, ਇਸ ਨੂੰ ਪੰਜਾਬ ਸਰਕਾਰ ਮਜ਼ਬੂਤ ਰੈਗੂਲੇਟਰ ਬਣਾ ਕੇ ਇਹਨਾਂ ਯੂਨੀਵਰਸਿਟੀਆਂ ਨੂੰ ਨੱਥ ਪਾਵੇ, ਇਹ ਡਿਮਾਂਡ ਕੀਤੀ ਆ ਬੰਦੇ। ਬੜਾ ਅਹਿਮ ਮੁੱਦਾ ਜੀ ਇਹ ਪੰਜਾਬ ਦਾ ਜੀ। ਸਾਡੇ ਨਾਲ ਕਾਲਰ ਨੇ ਜੀ, ਤੁਸੀਂ ਕਾਲ ਕਰ ਸਕਦੇ ਹੋ, ਲਾਈਨਸ ਅਸੀਂ ਓਪਨ ਕਰ ਚੁੱਕੇ ਹਾਂ, ਫਿਰ ਨਾ ਕਿਹਾ ਕਿ ਤੁਹਾਡੀ ਕਾਲ ਅਸੀਂ ਆਨ ਦੀ ਏਅਰ ਨਹੀਂ ਲਿੱਤੀ। ਸੋ ਕਾਲ ਕਰ ਸਕਦੇ ਹੋ 905-813-1320। ਪਹਿਲਾ ਸਵਾਲ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸ਼ਿਆਵਲਾ ਜੀ। ਜੀ ਪਾਪਾ ਦੇ ਦੋਸਤ ਹੈ, ਤੁਹਾਡੇ ਪੁੱਤਰ ਨਾਲ ਵੀ ਜੁੜ ਗਏ ਜੀ। ਥੈਂਕ ਯੂ ਜੀ, ਥੈਂਕ ਯੂ ਸੋ ਮਚ। ਹੁਣ ਇਹ ਗੱਲ ਪੁੱਛਣੀ ਪਈ ਕਿੱਦਾਂ ਸਾਹਿਬ ਨੂੰ। ਹਾਂ ਪੁੱਛੋ ਪੁੱਛੋ। ਜਦੋਂ ਮੈਂ 60 ਸਾਲ ਦੀ ਸਰਵਿਸ ਕਰਕੇ 21 ਸਾਲ ਦੀ ਏਜ ਵਿੱਚ ਆਇਆ ਤੇ ਇੱਕ ਪੈਨਸ਼ਨ ਮਿਲੀ ਤੇ ਆ ਗਿਆ ਤੁਹਾਡੇ ਸ਼ਹਿਰ ਟੋਰਾਂਟੋ। ਕਿਆ ਬਾਤ, ਕਿਆ ਬਾਤ ਜੀ, ਆਇਆਂ ਨੂੰ ਜੀ, ਜੀ ਆਇਆਂ ਨੂੰ। ਤੇ ਬੱਚਿਆਂ ਵਰਗੇ ਜੇ ਤੇ ਹੁਣ ਇਹਨਾਂ ਨੂੰ ਮਿਰਚਾਂ ਕਿਉਂ ਲੱਗਦੀਆਂ ਵੀ ਤੁਸੀਂ 11-11 ਪੈਨਸ਼ਨ, 8-8 ਪੈਨਸ਼ਨ, 9-9 ਪੈਨਸ਼ਨ ਲੈ ਰਹੇ ਜੇ ਭਗਵੰਤ ਮਾਨ ਨੇ ਗੱਲ ਕਰ। ਇੱਕ ਗੱਲ ਹੋਰ ਚਾਵਲਾ ਜੀ, 2004 ਤੋਂ ਬਾਅਦ ਇਸੇ ਕਾਂਗਰਸ ਸਰਕਾਰ ਨੇ ਅਕਾਲੀਆਂ ਨੇ ਮਿਲ ਕੇ ਇੱਕ ਰੂਲ ਕਰਤਾ ਸੀ ਜਿਹੜੇ 2004 ਤੋਂ ਬਾਅਦ ਮੁਲਾਜ਼ਮ ਭਰਤੀ ਹੋਣਗੇ। ਪੈਨਸ਼ਨ ਦਾ ਬਹੁਤ ਬੈਡ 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 ਇਹਨਾਂ ਨੇ ਸਟਰਕਚਰ ਬਣਾਇਆ। ਤੇ ਵੇਖੋ ਕਿੰਨੀ ਲੰਬੀ ਸਰ, 2004 ਜਿਹੜੇ ਐਂਟਰ ਹੋਏ ਨੇ ਉਹਨਾਂ ਦੀ ਪੈਨਸ਼ਨ ਨੀ ਮਿਲਣੀ, ਉਹ ਨੀ ਕਰਨਾ। ਤੁਸੀਂ ਤੇ ਵਧੀਆ ਮੁਲਕ ਚ ਦੇਂਗੇ ਜੇ ਅਗਰ ਤੁਹਾਨੂੰ ਸਾਡੀਆਂ ਪ੍ਰੋਬਲਮਾਂ ਪਤਾ, ਮੈਂ ਵੀ ਹੁਣ ਤੁਹਾਡੇ ਕੋਲ ਹੀ ਹਾਂ ਜੀ। ਤੇ ਅਰ ਚਾਵਲਾ ਜੀ ਅਕੀਦਾ ਸਾਹਿਬ ਨੂੰ ਪੁੱਛੋ ਕਿ ਉਹ ਇੱਕ ਕੁਲਦੀਪ ਸਿੰਘ ਵੈਦ ਕਹਿੰਦੇ ਆ ਜੀ ਸਾਡੇ ਖਰਚੇ ਬੜੇ ਆ। ਕੁਲਦੀਪ ਸਿੰਘ ਵੈਦ ਹੋਣੀ ਉਸੇ ਹੀ ਗੌਰਮੈਂਟ ਦਾ ਹਿੱਸਾ ਸੀ ਜਿਹਨੇ 8100 ਤੇ 8100 ਕਹਿ ਰਿਹਾ ਵੱਡਾ 8100 ਤੇ ਟੀਚਰ ਮਹੀਨੇ ਤੇ ਭਰਤੀ ਕੀਤੇ 8100 ਉਹਨੂੰ ਕੀ ਨਾ ਵੰਡੋ ਕੀ ਬਣਦਾ। ਜਿਹੜੇ PhD ਨੈਟ ਪਾਸ JRF ਪਾਸ ਯੂਨੀਵਰਸਿਟੀ ਜਾਂਦੇ ਉਹਨਾਂ ਨੂੰ 31,000 ਤੇ ਕੀਤਾ, 31,000 ਤੇ 31,000 ਨੂੰ 12 ਨਾ ਵੰਡੋ ਕੀ ਬਣਦਾ। ਤੇ ਹੁਣ ਵੈਸੇ ਇਹਨਾਂ ਚੀਕਾਂ ਬੜੀਆਂ ਅੱਛੀਆਂ ਲੱਗਦੀਆਂ ਜੀ ਜੀ। ਪਰ ਚਾਵਲਾ ਹੁਣ ਲਗਾਤਾਰ ਚੁੱਕਿਓ ਮੁੱਦੇ, ਤੂੰ ਹੁਣ ਪੰਜਾਬ ਨੂੰ ਚੁੱਕਣਾ ਏ ਪਾਪਾ। ਥੈਂਕ ਯੂ ਸੋ ਮਚ, ਬਹੁਤ ਬਹੁਤ ਧੰਨਵਾਦ। ਜਿਹੜੇ ਨਾ JRF ਹੈਗੇ ਨਾ ਜਿਹੜੇ ਆਪਣਾ ਯੂਜੀਸੀ ਨੈਟ ਵਗੈਰਾ ਕੀਤੇ ਹੋਏ ਨਾ ਜੀ, ਉਹਨਾਂ ਨੂੰ 21,500 ਰੁਪਏ ਮਿਲੇ, 31,000 ਨੀ ਮਿਲਦਾ ਜੀ। 21,500 ਰੁਪਏ ਮਿਲਦਾ ਸੀਗਾ ਜੀ ਮੇਰੇ ਖਿਆਲ ਚ ਆਪਣੇ ਟੋਲਰ। ਇਹ ਹੁਣ ਵੀ ਇਹੀ ਕੰਡੀਸ਼ਨ ਹੈਗੀ ਆ ਜੀ, ਜਦੋਂ ਤੱਕ ਉਹ ਪੱਕੇ ਨੀ ਹੁੰਦੇ ਉਦੋਂ ਤੱਕ 21,500 ਦੇ ਕੰਮ ਕਰਦੇ ਆ। ਪੈਨਸ਼ਨਾਂ ਦੀ ਗੱਲ ਕਰਦੇ ਆ, ਬੜੀ ਬੜੀ ਵੱਡੀ ਗੱਲ ਹੈ ਜੀ ਇਹ, ਜਿਹੜੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਤੇਰੇ ਜਦੋਂ ਪੱਟਲ ਵਰਗੇ, ਲਾਲ ਸਿੰਘ ਵਰਗੇ, ਸਰਨ ਸਿੰਘ ਬਹੁ ਵਰਗੇ 6 ਵਾਰ ਵਿਧਾਇਕ ਬਣੇ, 25,000 ਰੁਪਏ ਪੈਨਸ਼ਨ ਉਹਨਾਂ ਨੂੰ ਮਿਲ ਰਹੀ ਸੀਗੀ। ਬੜੀ ਵੱਡੀ ਗੱਲ ਹੈ ਜੀ। ਦੇਖੋ ਪੈਨਸ਼ਨ ਦਾ ਕੀ ਅੰਕੜਾ ਵਿਗਿਆਨ ਹੈਗਾ ਜੀ। ਇੱਕ ਪੈਨਸ਼ਨ ਆ ਜੀ 75,150 ਰੁਪਏ, 2 ਪੈਨਸ਼ਨਾਂ ਹੋ ਗਈਆਂ ਜੀ 1,25,250 ਰੁਪਏ, 3 ਪੈਨਸ਼ਨਾਂ ਹੋ ਗਈਆਂ ਜੀ 1,75,000 ਰੁਪਏ, 350 ਰੁਪਏ, 4 ਪੈਨਸ਼ਨਾਂ ਹੋ ਗਈਆਂ ਜੀ 2,25,350 ਰੁਪਏ, 5 ਪੈਨਸ਼ਨਾਂ ਹੋ ਗਈਆਂ ਜੀ 2,75,350, 6 ਪੈਨਸ਼ਨਾਂ 3,25,650, 11 ਪੈਨਸ਼ਨਾਂ ਪ੍ਰਕਾਸ਼ ਸਿੰਘ ਬਾਦਲ ਮਿਲੀਆਂ ਸੀਗੀਆਂ, ਪ੍ਰਕਾਸ਼ ਸਿੰਘ ਬਾਦਲ ਨੂੰ ਮਿਲ ਰਹੇ ਸੀਗੇ 5,76,150 ਰੁਪਏ। ਬੜੀ ਵੱਡੀ ਗੱਲ ਹੈ ਜੀ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀਗਾ ਜੀ ਆਪਾਂ ਤਾਂ ਕਹਿੰਦੇ ਜੀ 1 ਰੁਪਏ ਤਨਖਾਹ ਦੇ ਕੰਮ ਕਰਾਂਗੇ। ਕਿਆ ਬਾਤ ਹੈ, ਪਹਿਲੋਂ ਪਹਿਲੋਂ ਹੁਣ ਜਦੋਂ ਸੀਐਮ ਬਣੇ ਸੀ ਪਹਿਲਾਂ ਉਹ ਕਹਿੰਦਾ 1 ਰੁਪਏ ਤਨਖਾਹ ਦੇ ਕੰਮ ਕਰਾਂਗੇ, ਵੀ 1 ਰੁਪਏ ਤਨਖਾਹ ਤੁਸੀਂ ਕੰਮ ਕਰੋਗੇ ਬਾਦਲ ਸਾਹਿਬ, 1 ਰੁਪਏ ਦੀ ਕੀਮਤ ਕੀ ਰੱਖੀ ਆ ਤੁਸੀਂ? ਹੁਣ ਡਾਲਰ ਦੀ ਕੀਮਤ 60 ਰੁਪਏ ਫਰਜ਼ ਕਰ ਲਓ ਹੈਗੀ ਆ, ਤੁਹਾਡੇ 1 ਰੁਪਏ ਦੀ ਕੀਮਤ ਕੀ ਹੈ ਕਿ ਤੁਸੀਂ ਬਾਲਾ ਸਰ ਤੋਂ ਲੈ ਕੇ 7 ਸਟਾਰ ਹੋਟਲ ਤੱਕ ਵੱਡੇ ਵੱਡੇ ਮਹਿਲ ਉਸਾਰਲੇ, ਬਾਦਲ ਪਿੰਡ ਤੋਂ ਲੈ ਕੇ 400 ਤੋਂ ਲੈ ਕੇ 2,000-4,000 ਤੱਕ ਬੱਸਾਂ ਲੈ ਲਈਆਂ, 4,000 ਤੱਕ ਨਹੀਂ ਹੋਣਗੀਆਂ ਪਰ ਲੋਕ ਇਹ ਕਹਿੰਦੇ ਆ 4,450 ਬੱਸਾਂ ਤੁਸੀਂ ਖਰੀਦ ਲਈਆਂ, ਤੇ ਹੋਰ ਪਤਾ ਨੀ ਤੁਸੀਂ ਕਿੰਨੇ ਕੁ ਐਡੇ ਬੜੇ ਸਲਤਨਤ ਖੜੀ ਕਰ ਰਹੀ ਹੈ ਪਟਿਆਲੇ ਵਾਲਿਓ। ਅੱਜ ਤਾਂ ਫਿਰ ਲੱਗਦਾ ਪੂਰੀ, ਅੱਜ ਤਾਂ ਫਿਰ ਨੰਬਰ ਗਿਣਤੀ ਬੜੀ ਘੈਂਟ ਨੇ ਕਿਦਾਂ ਸਰ, ਪਟਿਆਲੇ ਵਾਲਿਓ ਕਿਸ ਇਹ ਆਪ ਬੋਲ ਰਹੇ ਹੋ ਕਿ ਕਿਤੇ ਹੋਰ? ਇੱਕ ਪੱਤਰਕਾਰ ਹੀ ਬੋਲ ਰਿਹਾ, ਉਹ ਪੱਤਰਕਾਰ ਨੂੰ ਬੋਲਣਾ ਚਾਹੀਦਾ ਨਹੀਂ ਸ਼ਹਿਰ ਤੁਹਾਡਾ ਪਟਿਆਲਾ ਨੌਲੇਜ ਤਾਂ ਚਾਹੀਦੀ ਆ। ਨਹੀਂ ਨਹੀਂ ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ, ਇੰਨਾ ਵਧੀਆ ਤਰੀਕੇ ਨਾਲ ਬਾਦਲ ਸਾਹਿਬ ਨੇ
5 lakh. अच्छा दूजी गल होर भी है, मैंबर पार्लीमेंट ही बने आए, मैंबर पार्लीमेंट की पेंशन बखरी आ रही है मेरे ख्याल चो 3 lakh रुपया खंड 2.5 lakh बखरी आ रही है पेंशन। हाँ तुम ला लो 5-6 हो गया, 2.5 lakh हो गया, देखो तुम मेरे ख्याल च 8 lakh के कोले पहुंच जाते भाई अपने प्रकाश सिंह बादल हर महीने उन कहते आप तनखा लवेंगे जी 1 रुपया हर महीने की जो मुख्यमंत्री बने से महाराज रणजीत सिंह वर्गा राज देंगे जी असं जी। पता नहीं महाराजा रणजीत सिंह कोई चुने क्यों चुने उन्होंने जिसे महाराजा रणजीत सिंह अकाल तख्त साहिब से तलब भी किया गया पता नहीं बल्कि भी पर प्रकाश सिंह तलब नहीं हुई थी ये तुम दस दें अपना अर्थ जी प्रकाश सिंह बादल जो श्रोमणी अकाली दल सारे अकाली दल इकट्ठे करने वास्ते अकाल तख्त साहब वालों हुक्मनामा किया भी सारे इकट्ठे हो जाओ तो प्रकाश सिंह बादल नहीं गए थे तो प्रकाश सिंह बादल तलब किया होर मुद्दा भी किया तलब तो प्रकाश सिंह बादल ने यह कह के टालता सी कहिंदे जी मुख्यमंत्री नहीं कदे तलब होया करता अकाल तख्त साहब के उपर मतलब कि अकाल तख्त साहब तो वड्डा मुख्यमंत्री बन गया सीगा उहों अज बादल साहब कह रहे हैं कि अकाल तख्त साहब नूं जी पंथ नूं बचाओ तुसीं जी अकाल तख्त साहब नूं बचाओ तुसीं अज इह हुक्का देण लगे ने पर कि उदों अकाल तख्त साहब इहनां वास्ते मुख्यमंत्री वड्डा सी अकाल तख्त साहब छोटा सीगा। सत श्री अकाल चावला जी अकीदा साहब सत श्री अकाल जी सत श्री अकाल जी। अच्छा अपने चावला जी ते अकीदा साहब सर मैं ना थोड़ा क्लीयर करियो क्योंकि लास्ट वीक मिंटू भाजी ने क्लीयर किया डाकूमेंटा तो कढ़ के जी पेंशन है ना जिदा आप गल करते जे कोई 4 बार विधायक है 4 पेंशन मिलती हैं हूँ ये कन्फ्यूजन है पता नहीं तो दसो भी तुम कि डाकूमेंटेड चीज देखी क्योंकि मिंटू भाजी ने यह डाकूमेंट कढ़ के लाके रीड करके अपने ऐसे रेडियो से दसिया कि जदों बंदा विधायक नहीं रहा चाहे वह 3 वारी बन गया चाहे 4 वारी बन गया पेंशन उसले लगनी है जिसले वह विधायक नहीं रहा और लगनी इको ही आर लग वह पहला ही है चाहे वह 5 वारी विधायक रहा हो सो इस करके मैं वैसे तैनू एक भी ना मिले कोई गल नहीं बथेरा कमा लेंगे ये अपनी गर्म दे पर यह तुम थोड़ा पता करो कि वाकई जिनी वारी विधायक है उन्नी वारी उन्नी पेंशन लगती हैं क्योंकि मैं पता करन दी लोड़ ही नहीं वीरे निकल लगा उन्हें कहा कि जिन्या पेंशन ले रहा मैं सारिया पेंशन मैं लोग हित छड़ रहा यह मतलब उन्होंने पेंशन मिल रही 3,25,000 ता रजिंदर कौर भट्ठल अते कह लो लाल सिंह स्वर्ण सिंह फिलौर जी ना ए हिसाब ला लो $5,250 मैं गल कर रहा प्रति में कनेडियन हिसाब ला लो कि इन्ना इन्हों मिल रहा जी बलविंदर सिंह भुंदर 5 पेंशन मिल रही ने 5 पेंशन रणजीत सिंह ब्रह्मपुरा मिल रही ने जी चार गुलजार रणी के रणजीत सिंह ब्रह्मपुरा 4 पेंशन मिल रही ने इस तो अलावा तुम लै लो हूँ विधायक प्रताप सिंह बाजा बने 3 पेंशन वो लै रहे हैं पहले ही नाले सांसद की एम पी की पेंशन भी अलग मिल रही है क्या करप्शन है जी इंडिया नू भारत वांगू बाहरले मुल्कां वांगू बनाउणा आ आई होप ये पूरा होवे जी क्योंकि अजकल अज खबर आई है अकीदा साहब अराउंड 2021 दे विच 4,50,000 इंटरनेशनल स्टूडेंट कैनेडा की धरती ते आए सब तो वध नंबर 1 कंट्री टॉप कंट्री दे विचों इंडिया शामिल सी जो कह लो तुसी अराउंड 3 लाख तो वध स्टूडेंट सिर्फ इंडिया तो ही आए सी देखो किड्डी वड्डी गल आ ये बहुत वड्डी गल आ जेकर भगवंत मान ने पहले दिन सहुं चुकने वेले कहा सी भी हुण तुसीं आपां इत्थे रहो आपां इकट्ठे हो के पंजाब नूं खुशहाल बनावांगे जी रंगला पंजाब बनावांगे इहनूं आपां जी बिल्कुल जी लैंदे नैक्सट कॉल ऑन दी एयर सत श्री अकाल जी सत श्री अकाल वीर जी ठीक ठाक हो बहुत वधिया तुसीं सुनाओ जी अकीदा साहब जी थानू सारे स्रोतों सत श्री अकाल पहली गल तां आप टॉप की गल कर ली जिहड़ा मिनीमम वेज आ ना अर्थ जी इंडिया देखो $300 दिहाड़ी आ इक मजदूर की है ना रुपया ते ब्रदर उन्होंने देखो 30 नाया ते आपां करदे आ जे 30 देना एक दे विच साल भर दी काम करदा $1,09,000 उन्हें कमाया ये लोग पेंशन लेंदे 5-5, 6-6 ते उन्हों लखां ते जरब करी जाओ
ਆਪਾਂ ਬੋਟਮ ਵਾਲੇ ਤੇ ਗੱਲ ਨਾ ਲੋਅਰ ਦੀ ਗਿਣ ਕੇ ਭਗਵੰਤ ਮਾਨ ਕੁੰਡੇ ਚਟਨੀ ਵਾਲੀਆਂ ਉੱਥੇ ਰਗੜੀਆਂ ਚਟਨੀਆਂ ਖਾਂਦਾ ਵਾਲੇ ਉਹਨਾਂ ਇਨਸਾਨਾਂ ਚੋਂ ਆ ਇਹੋ ਜਿਹੇ ਬੰਦੇ ਦੀ ਆਪਾਂ ਨੂੰ ਸਪੋਰਟ ਕਰਕੇ ਚੰਗਿਆਂ ਬੰਦਿਆਂ ਦੀ ਚੰਗੀ ਕਰਨੀ ਚਾਹੀਦੀ ਹੈ ਸਿਫਤ ਮੈਂ ਕਹਿੰਦਾ ਚੰਗਾ ਹੀ ਹੋਵੇ ਤੇ ਜੇ ਇਹੋ ਜਿਹਾ ਕੋਈ ਕੈਨੇਡਾ ਵਿੱਚ ਜਿਹੜੀ ਯੂਨੀਵਰਸਿਟੀਆਂ ਦੇਖਿਆ ਹੁਣ ਤੁਸੀਂ ਤਾਂ ਅਰਸ਼ੀ ਇੱਥੇ ਜੰਮੇ ਪਲੇ ਹੋ ਤੁਹਾਨੂੰ ਲੈਂਗੁਏਜ ਪ੍ਰੋਬਲਮ ਹੀ ਹੁਣ ਜਿਹੜਾ ਕਿਊਬਕ ਦੇ ਵਿੱਚ ਹੋਏ ਆਪਣੇ ਸਟੂਡੈਂਟਾਂ ਨਾਲ ਜੀ ਮੌਂਟਰੀਅਲ ਚ ਤਾਂ ਉਹੀ ਚੱਲਦਾ ਨਾ ਮੌਂਟਰੀਅਲ ਮੌਂਟਰੀਅਲ ਦੇ ਵਿੱਚ ਹੋਇਆ ਥਿੰਕ ਯੂ ਮੌਂਟਰੀਅਲ ਕਿਊਬਕ ਦੇ ਵਿੱਚ ਆਉਣਾ ਮੌਂਟਰੀਅਲ ਆ ਜਿਹੜਾ ਕਿਊਬਕ ਦੇ ਵਿੱਚ ਹਾਂਜੀ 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 ਅਸੀਂ ਵੀ ਅੱਖਾਂ ਮੀਚ ਕੇ ਬਹਿ ਜਾਂਦੇ ਆ ਇਹਨਾਂ ਲੋਕਾਂ ਤੋਂ ਜਾਗਰਤੀ ਲਿਆ ਕਰੋ ਬਾਲਾ ਕੋਈ ਪੜ੍ਹਾਈ ਲਿਖਾਈ ਨਹੀਂ ਹੁੰਦੀ ਗੱਲ ਉਹ ਹੁੰਦਾ ਜਿਹੜਾ ਕੋਈ ਮੁੱਦਿਆਂ ਦੀ ਗੱਲ ਕਰਦਾ ਸਾਡੇ ਵਿੱਚ ਉਹੀ ਚੋਰਲੂ ਫਿਰ ਰਿਹਾ ਵਾ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਜੀ 905-813-1320 ਗੱਲਬਾਤ ਕਰੀਏ ਪਰਮਜੀਤ ਸਿੰਘ ਸਰਨਾ ਦੀ ਕੁਛ ਬਿਆਨ ਦਿੱਤੇ ਨੇ ਜੀ ਬਾਦਲਾਂ ਦੇ ਉੱਤੇ ਪਰਮਜੀਤ ਸਿੰਘ ਸਰਨਾ ਵੀ ਅੱਜ ਕੱਲ ਲਾਲ ਪੀਲੇ ਹੋਏ ਹੋਏ ਜੀ ਪਰਮਜੀਤ ਸਿੰਘ ਸਰਨਾ ਵੀ ਆਪਣੇ ਆਪ ਨੂੰ ਬੜਾ ਦਿਖਾਉਣ ਲੱਗੇ ਹੋਏ ਗੱਲ ਕੀ ਹੈ ਨਾ ਜੀ ਬਾਦਲ ਪ੍ਰਕਾਸ਼ ਸਿੰਘ ਬਾਦਲ ਬਾਦਲਾਂ ਦੇ ਵਿਰੁੱਧ ਨਾ ਜੀ ਕਾਫੀ ਵੱਡੇ ਪੱਧਰ ਤੇ ਪਿਛਲੇ ਸਮੇਂ ਦੌਰਾਨ ਤੋਂ ਜੰਗ ਚੱਲ ਰਹੀ ਆ ਇਹਨਾਂ ਦੀ ਜਿਹੜੇ ਕਿ ਬਾਦਲ ਵਿਰੋਧੀ ਬੰਦੇ ਹੈਗੇ ਆ ਉਹ ਇਸ ਗੱਲ ਨੂੰ ਲੈ ਕੇ ਬੜਾ ਬੜੇ ਅੱਗੇ ਤੱਕ ਵੱਧ ਰਹੇ ਨੇ ਕਿ ਬਾਦਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਮੁਕਤ ਕਿੱਦਾਂ ਕਰਾਇਆ ਜਾਵੇ ਉਹਨਾਂ ਨੇ ਜਦੋਂ ਕੈਪਟਨ ਅਮਰਿੰਦਰ ਸਿੰਘ 2002 ਦੇ ਵਿੱਚ ਬਣੇ ਨਾ ਜੀ ਤੇ ਉਹ ਉਹ ਕਹਿੰਦੇ ਨੇ ਵੀ 2002 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਬਣੇ ਉਦੋਂ ਇਹਨਾਂ ਨੇ ਸਰਨਾ ਉਹਨਾਂ ਨੇ ਰਵਿੰਦਰ ਉਹਨਾਂ ਨੇ ਕਾਫੀ ਜ਼ੋਰਦਾਰ ਤਰੀਕੇ ਨਾਲ ਇਹਨਾਂ ਨੇ ਇੱਥੇ ਪੰਜਾਬ 'ਚ ਕੰਮ ਕੀਤਾ ਸੀ ਕਿ ਸ਼ਾਇਦ ਬਾਦਲਾਂ ਨੂੰ ਮੁਕਤ ਕਰਾ ਲਈਏ ਆਪਾਂ ਸ਼੍ਰੋਮਣੀ ਕਮੇਟੀ ਨੂੰ ਪਰ ਨਹੀਂ ਉਹ ਫਿਰ ਚੋਣਾਂ ਹੋਈਆਂ ਸੀਗੀਆਂ ਤੇ ਉਹ ਫਿਰ ਬਾਦਲ ਸਾਹਿਬ ਫਿਰ ਆ ਗਏ ਸੀਗੇ ਉਹਨਾਂ ਨੇ ਕਿਹਾ ਕਿ ਰਵਿੰਦਰ ਤੇ ਆਪਣਾ ਪਰਮਜੀਤ ਸਰਨਾ ਇਹਨਾਂ ਨੇ ਕਿਹਾ ਕਿ ਮਾਸਟਰ ਤਾਰਾ ਸਿੰਘ ਵਰਗੀ ਸ਼ਖਸੀਅਤ ਦੀ ਲੋੜ ਹੈ ਅੱਜ ਹੁਕਮਰਾਨਾਂ ਤੋਂ ਜਿਵੇਂ ਹੁਕਮਰਾਨ ਭਗਵੰਤ ਮਾਨ ਅੱਜ ਬਾਦਲ ਸਾਹਿਬ ਕਹਿੰਦੇ ਆ ਬਾਦਲ ਸਾਹਿਬ ਨੇ ਪਰਸੋਂ ਜੋ ਉੱਥੇ ਬਿਆਨ ਦਿੱਤਾ ਸੀਗਾ ਸਾਡੇ 94 ਸਾਲ ਨੌਜਵਾਨ ਨੇ ਬਾਦਲ ਸਾਹਿਬ ਤੇ ਉਹਨਾਂ ਨੇ ਪਰਸੋਂ ਉੱਥੇ ਬਿਆਨ ਦਿੱਤਾ ਸੀਗਾ ਉਹ ਕਹਿੰਦੇ ਆ ਕਿ ਪੰਥ ਨੂੰ ਬਚਾਓ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੈਰ ਪੰਥਕ ਧਿਰਾਂ ਕਬਜ਼ਾ ਨਾ ਕਰ ਲੈਣ ਇਹ ਗੱਲ ਪ੍ਰਕਾਸ਼ ਸਿੰਘ ਬਾਦਲ ਨੇ ਬਿਆਨ ਦਿੱਤਾ ਸੀਗਾ ਉਸ ਨੂੰ ਬੜਾ ਇਹ ਗੱਲ ਆਖੀ ਵੀ ਸ਼ਾਇਦ ਸ਼੍ਰੋਮਣੀ ਕਮੇਟੀ ਸਾਡੇ ਤੋਂ ਗਈ ਹੁਣ ਇਸ ਗੱਲ ਤੇ ਲੈ ਕੇ ਰਵਿੰਦਰ ਵਰਗੇ ਤੇ ਸਰਨਾ ਵਰਗੇ ਬੰਦੇ ਆਖ ਰਹੇ ਆ ਕਿ ਇਹਨਾਂ ਹੁਕਮਰਾਨਾਂ ਤੋਂ ਬਾਦਲ ਸਾਹਿਬ ਕਹਿੰਦੇ ਵੀ ਖਤਰਾ ਹੁਕਮਰਾਨਾਂ ਤੋਂ ਵੱਧ ਤਾਂ ਖਤਰਾ ਤੁਹਾਥੋਂ ਹੈ ਪੰਥ ਨੂੰ ਜਿਹਨਾਂ ਨੇ ਐਲਾਨ ਕਰਤਾ ਸੀਗਾ ਹੁਣ ਕੱਲ ਕਰਨੈਲ ਸਿੰਘ ਪੰਜੋਲੀ ਨੇ ਇੱਕ ਬਿਆਨ ਦਿੱਤਾ ਕਰਨੈਲ ਸਿੰਘ ਪੰਜੋਲੀ ਕਹਿੰਦੇ ਆ ਕਿ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਪੰਥਕ ਨਹੀਂ ਸਗੋਂ ਇਹ ਇੱਕ ਪੰਜਾਬੀ ਪਾਰਟੀ ਆ ਐਲਾਨ ਕੀਤਾ ਸੀਗਾ ਦੋ ਸੁਧਾਰ ਪੇਸ਼ ਕੀਤੇ ਸੀਗੇ ਇਹ ਕਹਿੰਦਾ ਇਹ ਜਿਹੜਾ ਜਦੋਂ ਤੱਕ ਇਹ ਆਪਾਂ ਨੂੰ ਮੁੜ ਕੇ ਫਿਰ ਲੋਕਾਂ ਦੀ ਕਚਹਿਰੀ ਵੀ ਪੰਥ ਦੀ ਕਚਹਿਰੀ ਵੀ ਜਾ ਕੇ ਮਾਫ਼ੀ ਨਹੀਂ ਮੰਗਦੇ ਸੀ ਉਦੋਂ ਤੱਕ ਪੰਥ ਨਵੀਂ ਲੀਹਾਂ ਤੇ ਨਹੀਂ ਆ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਮਾਣ ਮੱਤਾ ਇਤਿਹਾਸ ਦਾ 100 ਸਾਲ ਦਾ ਇਤਿਹਾਸ ਦਾ ਸੁਖਬੀਰ ਸਿੰਘ ਬਾਦਲ ਨੇ ਤਿੰਨ ਸੰਸਥਾਵਾਂ ਦਾ ਘਾਣ ਕੀਤਾ ਹੈ ਨੰਬਰ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੰਬਰ ਦੋ ਸੁਖਬੀਰ ਬਾਦਲ ਨੇ ਨਹੀਂ ਬਾਦਲ ਨੇ ਕਿਹਾ ਸਾਰੇ ਆਪਾਂ ਸ੍ਰੀ ਅਕਾਲ ਤਖ਼ਤ ਸਾਹਿਬ ਕਿ ਆਪਣੇ ਹਿੱਤ ਵਿੱਚ ਸਾਰੇ ਜਹਿਦਰ ਵਰਤੇ ਨੰਬਰ ਤਿੰਨ ਸ਼੍ਰੋਮਣੀ ਅਕਾਲੀ ਦਲ ਇਹਨਾਂ ਦਾ ਦੇਖੋ ਜਦੋਂ ਨਾ ਜੀ ਕੋਈ ਦਰਬਾਰ ਸਾਹਿਬ ਤੇ ਅਟੈਕ ਕੀਤਾ ਢਹਿ ਢੇਰੀ ਹੋ ਗਿਆ ਦਰਬਾਰ ਸਾਹਿਬ ਮੁੜ ਕੇ ਫਿਰ ਦਰਬਾਰ ਸਾਹਿਬ ਬਣਾ ਦਿੱਤੇ ਗਏ ਇੱਥਾਂ ਲਾਤੀਆਂ ਗਈਆਂ ਸੋਹਣਾ ਲੱਗ ਗਿਆ ਅੱਛੇ ਤਰੀਕੇ ਨਾਲ ਲਾ ਕੇ ਉਸ ਖੂਬਸੂਰਤ ਬਣਾ ਦਿੱਤਾ ਗਿਆ ਇਹ ਤਾਂ ਉਹ ਬਣ ਗਿਆ ਪਰ ਜੇਕਰ ਕਿਸੇ ਸੰਸਥਾ ਸਿਧਾਂਤ ਖਤਮ ਕੀਤੇ ਜਾਣ ਉਹਨਾਂ ਨੂੰ ਡੈਮੇਜ ਕੀਤਾ ਜਾਵੇ ਉਹ ਮੁੜ ਬਣਨੇ ਬਹੁਤ ਔਖੇ ਹੁੰਦੇ ਆ ਇਹ ਕੰਮ ਇਹ ਬਜਟ ਰਿਕੁਐਸਟ ਕੀਤੀ ਆ ਇਸੇ ਗੱਲ ਨੂੰ ਲੈ ਕੇ ਨਾ ਜੀ ਰਵਿੰਦਰ ਹੋਣੀ ਸਰਨਾ ਹੋਣੀ ਕਰਨੈਲ ਸਿੰਘ ਪਜੋਲੀ ਵਰਗੇ ਬੰਦੇ ਬਾਦਲਾਂ ਦੇ ਵਿਰੁੱਧ ਵਰ ਰਹੇ ਆ ਵੀ ਤੁਸੀਂ ਛੱਡੋ ਹੁਣ ਇਸ ਨੂੰ ਤੁਸੀਂ ਆਪਾਂ ਪੰਥ ਨੂੰ ਬਚਾ ਲਈਏ ਹੁਣ ਪਰ ਸ਼ਾਇਦ ਏਦਾਂ ਨਹੀਂ ਕਰਨਗੇ ਉਹ ਜਿਹੜੇ ਕਿ ਹੁਣ ਇਹ ਨਾ ਜਿਹੜੇ 12 ਮੈਂਬਰ ਬਣਾਏ ਆ ਅਰਸ਼ ਜੀ ਉਹਨਾਂ ਨੇ ਕਮੇਟੀ ਨੇ ਤੱਥ ਖੋਜ ਕਰਨ ਵਾਸਤੇ ਪੰਜਾਬ ਦੇ ਵਿੱਚ ਕਿ ਭਾਈ ਆਪਣੀ ਹਾਰ ਕਿਉਂ ਹੋਈ ਆ ਉਹ ਜਦੋਂ ਨਾ ਬੇਅਦਬੀਆਂ ਹੋਈਆਂ ਸੀਗੀਆਂ ਉਹ 12 ਮੈਂਬਰ ਵੀ ਸਰਕਾਰ ਦੇ ਵਿੱਚ ਸੀਗੇ ਉਸ ਵੇਲੇ ਵੱਡੀ ਗੱਲ ਉਹ ਕੀ ਦੱਸਣਗੇ ਸੁਖਬੀਰ ਬਾਦਲ ਨੂੰ ਵੀ ਜੀ ਫਲਾਣਾ ਤੁਸੀਂ ਇਹ ਐ ਫਾਇਦਾ ਕਰ ਲਓ ਇਹ ਨੁਕਸਾਨ ਕਰ ਲਓ ਇਹਦਾ ਏਦਾਂ ਹੋ ਗਿਆ ਉਹ ਕੀ ਦੱਸਣਗੇ ਬਲਕਿ ਵੀ ਗੋਂਗਲੂਆਂ ਤੇ ਮਿੱਟੀ ਝਾੜਨ ਵਾਲੀ ਗੱਲ ਕਰ ਰਹੇ ਨੇ ਬਾਦਲ ਸਾਹਿਬ ਦੇ ਸਾਰਾ ਸਿਸਟਮ ਜਿਹੜਾ ਹੈ ਜੀ ਜੀ ਲੰਦੇ ਨੈਕਸਟ ਕਾਲ ਆਨ ਦੀ ਏਅਰ ਸਪਾਂਸਰਡ ਬਾਈ ਡੀਸੀਜੇ ਲੌਜਿਸਟਿਕਸ ਹੈਲੋ ਸਤਿ ਸ੍ਰੀ ਅਕਾਲ ਚਾਵਲਾ ਜੀ ਸਤਿ ਸ੍ਰੀ ਅਕਾਲ ਕੀਦਾ ਜੀ ਜੀ ਦੀਰ ਸਰ ਸਤਿ ਸ੍ਰੀ ਅਕਾਲ ਤੁਸੀਂ ਛੋਟੀ ਜੀ ਗੱਲ ਕਰੀਏ ਕੀਦਾ ਸਾਹਿਬ ਆਪਣੀ ਪੈਨਸ਼ਨ ਵਾਲੀ ਇਹ ਪੈਨਸ਼ਨ ਦੇ ਬਰਾਬਰ ਬਰਾਬਰ ਤੁਸੀਂ ਇਹ ਵੀ ਦੇਖੋ ਜਿਹੜੀ ਸਬਸਿਡੀ ਸਾਨੂੰ ਦਿੰਦੇ ਆ ਟਿਊਬਵੈਲਾਂ ਤੇ ਇਹ ਸਬਸਿਡੀ ਦਾ ਇਹ 40-40 ਹਾਊਸ ਪਾਉਂਦੀਆਂ ਪੰਜ ਚਾਰ ਚਾਰ ਮੋਟਰਾਂ ਚੱਲਦੀਆਂ ਇਹਨਾਂ ਦੀਆਂ ਬੜੇ ਬੰਦਿਆਂ ਦੀਆਂ ਉਹਨਾਂ ਨੂੰ ਸਬਸਿਡੀ ਹੈ ਆਮ ਗਰੀਬ ਜੱਟ ਨੂੰ ਨੀ ਹੈ
ਇਹ ਸਬਸਿਡੀ ਇਹਨਾਂ ਦੀ ਬੰਦ ਕਰਨ ਪਹਿਲਾਂ ਦੇਖੋ ਫਿਰ ਉਹੀ ਪੈਨਸ਼ਨ ਵਾਲਾ ਕੰਮ ਆਉਂਦਾ ਕਿ ਨਹੀਂ ਆਉਂਦਾ ਪਤਾ ਲੱਗਦਾ ਵੀ ਕਿੱਥੇ ਕਿਆ ਕਿੰਨੀ ਚੋਰੀ ਹੋ ਰਹੀ ਹੈ ਜੀ ਸੋ ਇਹਨਾਂ ਲੋਕਾਂ ਦਾ ਜਿਹੜਾ ਹੈ ਇਹਨਾਂ ਦਾ ਅਸਲੀ ਖਜ਼ਾਨਾ ਤਾਂ ਇਹਨਾਂ ਦੱਬਿਆ ਵਾ ਗਿਆਰਾਂ ਗਿਆਰਾਂ ਘਰ ਦੇ ਮੰਤਰੀ ਬਣੇ ਵੇ ਉਹੀ ਗਿਆਰਾਂ ਕਮੇਟੀ ਮੈਂਬਰ ਬਣਨੇ ਉਹੀ ਪਹਿਲੇ ਦਿਨ ਤੋਂ ਨਾਲ ਜੋੜੇ ਵੇ ਸੋ ਇਹ ਜਿਹੜਾ ਹੈ ਸੁਧਾਰ ਕਰਨਾ ਹੈ ਜੇ ਭਗਵੰਤ ਮਾਨ ਹੱਥ ਪਾ ਲਿਆ ਹੁਣ ਹੱਥ ਚੰਗੀ ਤਰ੍ਹਾਂ ਪਾ ਗਿਆ ਨਾ ਇੱਕ ਵਾਰ ਸੁਧਾਰ ਲਿਆ ਤਾਂ ਆਪੇ ਵਾਪਸ ਸਾਡੇ ਖਜ਼ਾਨੇ ਭਰ ਜਾਣੇ ਲੋਕਾਂ ਨੂੰ ਵੀ ਸ਼ਾਂਤੀ ਆਜੂ ਤੇ ਲੋਕ ਥੋੜੀ ਇੱਜ਼ਤ ਵੀ ਕਰਨਗੇ ਪਰ ਕਰਨਾ ਪਊਗਾ ਇਕੱਲਾ ਬੋਲ ਕੇ ਨਹੀਂ ਸਰਨਾ ਇਕੱਲਾ ਉਹਨੇ ਅਨਾਊਂਸਮੈਂਟ ਕਰਕੇ ਨਹੀਂ ਸਰਨਾ ਹੱਥ ਇੱਕ ਵਾਰ ਪਾ ਲਓ ਚੰਗੀ ਤਰ੍ਹਾਂ ਪਾ ਲਓ ਚਾਰ ਚਾਰ ਸੌ ਬੱਸ ਵੀ ਬੰਦ ਕਰੋ ਕਿ ਕਿੰਨੀਆਂ ਧੀਆਂ ਦੌੜੀਆਂ ਜਿਹੜੇ ਲੋਕਾਂ ਦੇ ਗਰੀਬ ਕਿਸਾਨਾਂ ਦੀਆਂ ਮੋਟਰਾਂ ਦੇ ਕਨੈਕਸ਼ਨ ਦਾ ਉਹ ਜਿਹੜੀ ਪੌਣੇ 2 ਲੱਖ ਬੈਕਲੌਗ ਪਿਆ ਪਾਵਰਕੌਮ ਦੇ ਵਿੱਚ ਉਹਨਾਂ ਵਿਚਾਰਿਆਂ ਨੂੰ ਕਨੈਕਸ਼ਨ ਨਹੀਂ ਮਿਲ ਰਹੇ ਕਨੈਕਸ਼ਨ ਕੌਣ ਲੈਂਦੇ ਆ ਇਹ ਜਿਹੜੇ ਆਪਣੀ ਗੱਲ ਕੀਤੀ ਆ ਕਾਲਰ ਨੇ ਉਹ ਲੋਕ ਜਿਹਨਾਂ ਦੇ ਕੋਲ 400-400 ਏਕੜ ਜ਼ਮੀਨ ਹੈਗੀ ਆ ਜਿਹਨਾਂ ਦੀਆਂ 40-40 ਮੋਟਰਾਂ ਚੱਲ ਰਹੀਆਂ ਨੇ ਜਿਹੜੇ 40-40 ਮੋਟਰਾਂ ਚੱਲ ਰਹੀਆਂ ਨੇ ਉਹਨਾਂ ਲੋਕਾਂ ਦੇ ਕਨੈਕਸ਼ਨ ਕਿੱਥੋਂ ਮਿਲਦੇ ਆ ਜੀ ਆਹ ਜੀ ਸੀਐਮ ਦਾ ਕੋਟਾ ਆਹ ਚੇਅਰਮੈਨ ਦਾ ਕੋਟਾ ਇਹ ਮੈਂਬਰ ਦਾ ਕੋਟਾ ਇਹ ਮੰਤਰੀ ਦਾ ਕੋਟਾ ਉਹਨਾਂ ਕੋਟਿਆਂ ਵਿੱਚ ਜਾ ਕੇ ਕਿਉਂਕਿ ਉਹਨਾਂ ਦੇ ਕੋਲ ਅੰਸ਼ ਹੈ ਉਹਨਾਂ ਕੋਲ ਸਿਸਟਮ ਹੈਗਾ ਉਹਨਾਂ ਨੂੰ ਪਤਾ ਮੈਂ ਕਿਵੇਂ ਕੰਮ ਕਰਾਉਣਾ ਉਹਨਾਂ ਨੂੰ ਪਤਾ ਵੀ ਸਰਕਾਰ ਤੋਂ ਕੰਮ ਕਿਵੇਂ ਕਰਾਉਣਾ ਤੇ ਜਿਹੜੇ ਵਿਚਾਰਾ ਗਰੀਬ ਹੈਗਾ 2-3-4 ਏਕੜ ਵਾਲਾ ਬੰਦਾ ਹੈਗਾ ਉਹਦੀ ਮੋਟਰ ਨੀ ਲੱਗੀ ਉਹਦੀ ਬੰਜਰ ਹੋ ਗਈ ਜ਼ਮੀਨ ਪਾਣੀ ਤੋਂ ਬਿਨਾਂ ਉਹਦੀ ਜ਼ਮੀਨ ਬੰਜਰ ਹੋ ਗਈ ਆ ਉਹਨੂੰ ਮੋਟਰ ਨੀ ਮਿਲ ਰਹੀ ਭਗਵੰਤ ਮਾਨ ਨੂੰ ਇਹ ਤਾਂ ਕੰਮ ਕਰਨੇ ਪੈਣਾ ਰੋਡੂ ਸਿੰਘ ਮਾਨ ਸਾਹਿਬ ਅਸੀਂ ਪਰਸੋਂ ਕਹਿ ਚੁੱਕੇ ਆ ਗੱਲ ਇਹ ਕਿ ਜਿਹੜੀਆਂ ਨਹਿਰਾਂ ਚੱਲ ਰਹੀਆਂ ਨੇ ਪਾਣੀ ਜਿੱਥੇ ਵਗ ਰਿਹਾ ਆਮ ਉੱਥੇ ਜੇਕਰ ਮੋਟਰ ਚੱਲਦੀ ਹੈ 24 ਘੰਟੇ ਚਲਾਓ ਉਸ ਮੋਟਰ ਦਾ ਉਸ ਨਹਿਰ ਦਾ ਪਾਣੀ ਲੈ ਲਓ ਉਹਦੀ ਬਿਜਲੀ ਫ੍ਰੀ ਕਰ ਦਿਓ ਪਰ ਜਿਹੜੀਆਂ ਖੇਤਾਂ 'ਚ ਮੋਟਰਾਂ ਚੱਲ ਰਹੀਆਂ ਨੇ ਉਹਦਾ ਬਿੱਲ ਲਾਉਣਾ ਚਾਹੀਦਾ ਹੁਣ ਹੈਰਾਨੀ ਦੀ ਗੱਲ ਇਹ ਆਪਣੇ ਕਾਲਰ ਦੀ ਗੱਲ ਨੂੰ ਪੱਕ ਕੇ ਵਧਾਉਂਦੇ ਹਾਂ ਕਿ ਪਹਿਲਾਂ ਕੀ ਹੁੰਦਾ ਸੀਗਾ ਆਰਜੀ ਪਹਿਲਾਂ ਜਦੋਂ ਬਿਜਲੀ ਜਦੋਂ ਟਿਊਬਵੈਲ ਚੱਲਦੇ ਸੀਗੇ ਤੇ ਬਿਜਲੀ ਦਾ ਬਿੱਲ ਲੱਗੇ ਹੋਏ ਸੀ ਤੇ ਡੀਜ਼ਲ ਇੰਜਨ ਚੱਲਦੇ ਸੀਗੇ ਉਦੋਂ ਨਾ ਜੀ ਤਕਰੀਬਨ 4-4 ਫੁੱਟ ਦੇ ਕਿਆਰੇ ਹੁੰਦੇ ਸੀਗੇ ਨੱਕੇ ਆਪਣਾ ਉਹ ਆਪਣਾ ਕਿਆਰੇ ਬਣਾਉਣੇ ਵੱਟਾਂ ਬਣਾਉਣੀਆਂ ਵੱਟਾਂ ਬਣਾ ਕੇ ਕਈ ਕਈ ਕਿਆਰੇ 1-1 ਕਿੱਲੇ ਵਿੱਚ ਕਈ ਕਈ ਕਿਆਰੇ ਬਣਦੇ ਸੀਗੇ ਤਾਂ ਮੋਟਰ ਚੱਲਦੀ ਸੀਗੀ ਇੱਕ ਕਿਆਰਾ ਭਰ ਗਿਆ ਫਿਰ ਅਗਲੇ ਨੱਕੇ ਤੋੜਨਾ ਪਾਣੀ ਪਾਉਣਾ ਉਹ ਦੂਜਾ ਭਰ ਗਿਆ ਤੀਜੇ ਤੋੜਨਾ ਮਤਲਬ ਇਕੱਲੇ ਇਕੱਲੇ ਕਿਆਰੇ ਨੂੰ ਭਰਿਆ ਕਰਦੇ ਸੀਗੇ ਜਦੋਂ ਬਿਜਲੀ ਫ੍ਰੀ ਹੋ ਗਈ ਉਹ ਪਤਾ ਕੀ ਕੀਤਾ ਇਹਨਾਂ ਨੇ 1-1 ਕਿੱਲੇ ਦੇ ਕਿਆਰੇ ਬਣਾ ਦਿੱਤੇ 1 ਕਿੱਲੇ ਵਿੱਚ ਮੋਟਰ ਦਾ ਪਾਣੀ ਛੱਡਤਾ ਹੁਣ ਮੋਟਰ ਪਾਣੀ ਭਰ ਰਿਹਾ ਤੇ ਅੱਧਾ ਕੁ ਭਰਿਆ ਕਿੱਲਾ ਤੇ ਮੋਟਰ ਬਿਜਲੀ ਗਈ ਭੱਜ ਜਦੋਂ ਬਿਜਲੀ ਭੱਜ ਗਈ ਤੇ ਉਸ ਤੋਂ ਬਾਅਦ ਮੁੜ ਕੇ ਫਿਰ ਬਿਜਲੀ ਆਉਣੀ ਆ ਫਿਰ ਛੱਡਣਗੇ ਉੱਥੇ ਉਹ ਮੁੜ ਕੇ ਫਿਰ ਅੱਧਾ ਕਿੱਲਾ ਭਰੇਗਾ ਉਹ ਫਿਰ ਮੁੜ ਕੇ ਫਿਰ 1-1 ਕਿੱਲੇ ਬਾਅਦ ਜਾਏਗੀ ਏਦਾਂ ਪਾਣੀ ਦਾ ਤਬਾਹੀ ਹੋ ਰਹੀ ਆ ਬਿਜਲੀ ਤਬਾਹੀ ਹੋ ਰਹੀ ਆ ਇਹਨੂੰ ਭਗਵੰਤ ਮਾਨ ਨੂੰ ਸੈਟਿੰਗ ਕਰਨੀ ਪੈਣੀ ਆ ਜੀ ਕਾਲਾ ਫਲੈਸ਼ ਕਰ ਰਹੇ ਨੇ ਅਸੀਂ ਲਾਸਟ 3 ਕਾਲਸ ਲਵਾਂਗੇ ਫਿਰ ਵਾਈਂਡ ਅਪ ਕਰਦੇ ਕਾਲਰ ਨੂੰ ਬੇਨਤੀ ਹੈ ਕਿ ਪਲੀਜ਼ ਸਵਾਲ ਛੋਟਾ ਰੱਖਿਓ ਸਤਿ ਸ਼੍ਰੀ ਅਕਾਲ ਜੀ ਹੈਲੋ ਹਾਂਜੀ ਸਰ ਤੁਸੀਂ ਆਉਂਦੇ ਹੋ ਜੀ ਸਰ ਹਾਂਜੀ ਸਤਿ ਸ਼੍ਰੀ ਅਕਾਲ ਚਾਵਲਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਗੀਤਾ ਸਾਹਿਬ ਸਤਿ ਸ਼੍ਰੀ ਅਕਾਲ ਜਿੱਥੇ ਭਗਵੰਤ ਮਾਨ ਨੇ ਪੈਨਸ਼ਨ ਦਾ ਕੀਤਾ ਇੱਕ ਕੰਮ ਹੋਰ ਕਰਨਾ ਚਾਹੀਦਾ ਇੱਕ ਤਾਂ ਪੈਨਸ਼ਨ 20-25 ਹਜ਼ਾਰ ਤੋਂ ਵੱਧ ਨਹੀਂ ਚਾਹੀਦੀ ਇੱਕ ਮਿਲਣੀ 60-65 ਸਾਲ ਤੋਂ ਬਾਅਦ ਚਾਹੀਦੀ ਹੈ ਜਿੱਦਾਂ ਕੰਮ ਕਰਨ ਵਾਲੇ ਨੂੰ ਮਿਲਦੀ ਹੈ ਠੀਕ ਹੈ ਤੁਹਾਡੀ ਗੱਲ ਕਿਉਂਕਿ 75 ਹਜ਼ਾਰ ਮਹੀਨੇ ਦਾ ਹੁਣ ਵੀ ਦੇ ਕੇ ਜ਼ਿਆਦਾ ਆ ਇਹ ਥੋੜੀ ਨਹੀਂ ਹੈ ਚਲੋ ਕਿਉਂਕਿ ਡਾਕਟਰ ਨੂੰ 3 ਸਾਲ ਲਈ ਹਾਇਰ ਕਰਦੇ ਆ ਕਿੰਨੀ ਕੀਮਤ ਹਾਇਰ ਕਰਦੇ ਆ ਡਾਕਟਰ ਨੂੰ ਕਹਿੰਦੇ 3 ਸਾਲ ਤੁਹਾਨੂੰ ਇੱਥੇ ਕੰਮ ਕਰਨਾ ਪੈਣਾ ਹਨਾ ਲੋਕ ਸੇਵਕ ਹੁੰਦੇ ਆ ਨਾ ਜੀ ਲੋਕ ਸੇਵਕ ਹੁੰਦੇ ਆ ਇਸ ਕਰਕੇ ਉਹਨਾਂ ਨੇ ਹਲਕੇ ਦਾ ਕੰਮ ਕਰਨਾ ਹੁੰਦਾ ਇੰਨਾ ਤਾਂ ਫਿਰ ਉਹਨੂੰ ਸਹਿਜਾ ਲੱਗਣਾ ਇੰਨਾ ਪੈਸੇ ਲੱਗ ਜਾਣੇ ਚਾਹੀਦੇ ਕੋਈ ਦਿੱਕਤ ਦੀ ਗੱਲ ਨੀ ਮੈਂ ਇਹਦੇ ਖਿਲਾਫ਼ ਨੀ ਹੈਗਾ ਪਰ ਹਾਂ 75 ਹਜ਼ਾਰ ਰੁਪਇਆ ਬਹੁਤ ਆ 75 ਹਜ਼ਾਰ ਰੁਪਇਆ ਠੀਕ ਆ ਸੁਖਵੀਰ ਬਾਦਲ ਸਾਹਿਬ ਨੂੰ ਪਹੁੰਚਾ ਦੇਣ ਮੇਰੀ ਇਹ ਇਨਫੋਰਮੇਸ਼ਨ ਵੀ ਉਹ 200 ਆ ਜਿਹੜੀ 22 ਵਾਲੀ ਇਲੈਕਸ਼ਨ ਦਾ ਛੱਡਣ 27 ਵਾਲੀ ਦਾ ਕਰਾ ਲੈਣ ਹੁਣੇ ਵੀ ਉਹ ਕਿਉਂ ਹਾਰਨੀ ਅਸੀਂ ਸਾਰੇ ਹਾਰ ਗਏ ਸਤਾਈ ਤਾਂ ਬਹੁਤ ਦੂਰ ਆ ਲੰਮੀ ਗੱਲ ਆ ਜੀ ਆਪਾਂ ਪਹਿਲਾਂ ਸ਼੍ਰੋਮਣੀ ਕਮੇਟੀ ਗੱਲ ਕਰ ਲਈਏ
ਸ਼੍ਰੋਮਣੀ ਕਮੇਟੀ ਦਾ ਕੀ ਬਣੇਗਾ ਤੇ 2024 ਵਿੱਚ ਲੋਕ ਸਭਾ ਆ ਰਹੀ ਹੈ ਉਹਦਾ ਉੱਥੇ ਕੀ ਬਣੇਗਾ ਉਹ ਦੇਖਣਾ ਜ਼ਰੂਰੀ ਬਣਾ ਬਿਲਕੁਲ ਦੂਰ ਹੈ ਜੀ ਬਹੁਤ ਜੀ ਬਾਤ ਗੱਲ ਕਰਾਂਗੇ ਲੈਂਦੇ ਨੈਕਸਟ ਕਾਲ ਆਉਂਦੀ ਹੈ ਸਿਰਫ 2 ਮਿੰਟ ਤੁਹਾਡੇ ਰਹਿਣੇ ਹੋਰ ਫਿਰ ਵਾਈਂਡ ਅਪ ਕਰਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀ ਹਾਂਜੀ ਮੈਂ ਕਹਿੰਦੇ ਸੈਂਟਰ ਸਰਕਾਰ ਪੰਜਾਬ ਵਿੱਚ ਪ੍ਰੀਪੇਡ ਮੀਟਰ ਲਗਾਉਣ ਲੱਗੀ ਹੈ ਬਿਜਲੀ ਵਾਲੇ ਜੀ ਹਾਂਜੀ ਉਹ ਨੋਟੀਫਿਕੇਸ਼ਨ ਜਾਰੀ ਹੋਇਆ ਨੋਟੀਫਿਕੇਸ਼ਨ ਕਿੱਥੇ ਜਾਰੀ ਹੋਣਾ ਪੰਜਾਬ ਸਰਕਾਰ ਨੂੰ ਕਿਹਾ ਪਹਿਲਾਂ ਵੀ ਤਰ੍ਹਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕੇ ਆ ਪੰਜਾਬ ਸਰਕਾਰ ਨੂੰ ਕਿਹਾ ਕਿ ਪ੍ਰੀਪੇਡ ਮੀਟਰ ਤੁਸੀਂ ਲਾਓ ਜਿੰਨੇ ਤੁਹਾਡੇ ਅਸੀਂ ਜਿਹੜੇ ਤੁਹਾਨੂੰ ਬਿਜਲੀ ਦੇ ਸੁਧਾਰਾਂ ਵਾਸਤੇ ਪੈਸੇ ਦਿੰਦੇ ਹਾਂ ਨਾ ਗ੍ਰਾਂਟ ਦਿੰਦੇ ਹਾਂ ਉਹ ਬੰਦ ਕਰ ਦਿਆਂਗੇ ਤੁਹਾਡੀ ਅਸੀਂ ਤੇ ਇਹ ਹੁਣ 300 ਯੂਨਿਟ ਤੇ ਬਿਜਲੀ ਮਾਫ਼ ਕਰਨੀ ਸੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਵਾਅਦਾ ਕੀਤਾ ਉਹਨਾਂ ਨੇ ਉਹ 300 ਯੂਨਿਟ ਬਿਜਲੀ ਮਾਫ਼ ਨਾ ਕਰ ਸਕਣ ਇਸ ਕਰਕੇ ਉਹ ਜਾਰੀ ਕੀਤਾ ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਕਿ ਮੀਟਰ ਪ੍ਰੀਪੇਡ ਤੁਸੀਂ ਲਾ ਦਿਓ ਪ੍ਰੀਪੇਡ ਮੀਟਰ ਲਾਉਣ ਦੀ ਵਿਰੋਧ ਤਾਂ ਬਹੁਤ ਹੋ ਰਹੀ ਹੈ ਪੰਜਾਬ ਦੇ ਵਿੱਚ ਲੋਕਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤੀ ਜਾ ਰਹੀ ਆ ਅਜੇ ਸਿਰ ਕਾਮਯਾਬ ਨਾ ਹੋਣ ਪਰ ਕਹਿੰਦੇ ਆ ਕਿ ਜੇਕਰ ਕੇਂਦਰ ਸਰਕਾਰ ਚਾਹੇ ਤਾਂ ਕੰਮ ਕਰਵਾ ਲੈਂਦੀ ਆ ਕੇਂਦਰ ਸਰਕਾਰ ਹੈਗੀ ਆ ਵਿਰੋਧੀ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਭੇਜਿਆ ਹੈਗਾ ਵੀ ਤੁਸੀਂ ਪ੍ਰੀਪੇਡ ਮੀਟਰ ਲਾਉਣ ਦੀ ਕਵਾਇਦ ਸ਼ੁਰੂ ਕਰੋ ਇੱਕ ਤਾਂ ਇਹ ਗੱਲ ਦੂਜੀ ਗੱਲ ਇਹ ਆ ਕਿ ਵਾਇਰਲੈਸ ਕਰੋ ਬਿਜਲੀ ਨੂੰ ਵਾਇਰਲੈਸ ਮਤਲਬ ਉਹ ਜ਼ਮੀਨ ਦੇ ਵਿੱਚ ਤਾਰਾਂ ਪਾਓ ਉੱਪਰੋਂ ਜਿਹੜੇ ਤਾਰਾਂ ਉੱਪਰੋਂ ਜਾਂਦੀਆਂ ਨੇ ਉਹ ਤਾਰਾ ਖਤਮ ਕਰੋ ਇਹੋ ਜਿਹੀ ਕਾਰਵਾਈ ਚੱਲ ਰਹੀ ਆ ਜੀ ਬਹੁਤ ਬਹੁਤ ਧੰਨਵਾਦ ਜੀ ਕਾਲਰ ਲਾਸਟ ਕਾਲ ਫਿਰ ਵਾਈਂਡ ਅਪ ਕਰਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਅਕੀਦਾ ਸਾਹਿਬ ਨੂੰ ਇੱਕ ਸੁਜੈਸ਼ਨ ਦੇਣੀ ਚਾਹੁੰਦਾ ਅਕੀਦਾ ਸਾਹਿਬ ਤੁਸੀਂ ਨਾ ਗਵਰਨਮੈਂਟ ਨੂੰ ਇੱਕ ਸੁਜੈਸ਼ਨ ਦਿਓ ਕਿ ਇਹ ਬਿਜਲੀ ਦਾ ਹੋਰ ਖਰਚਾ ਘਟਾਇਆ ਜਾ ਸਕਦਾ ਜਦੋਂ ਬਿਜਲੀ ਪੂਰੀ ਨਹੀਂ ਹੁੰਦੀ ਤੇ ਆਪਾਂ ਨੂੰ ਮਹਿੰਗੀ ਬਿਜਲੀ ਲੈਣੀ ਪੈ ਰਹੀ ਆ ਪੰਜਾਬ ਦੇ ਵਿੱਚ ਉਹਨਾਂ ਜਦੋਂ ਗਵਰਨਮੈਂਟ ਨੇ ਸਬਸਿਡੀ ਦੇ ਉੱਤੇ ਸੋਲਰ ਸਿਸਟਮ ਲਾਉਣ ਵਾਸਤੇ ਆਖਿਆ ਤੇ ਵਾਈ ਨੋਟ ਕਿਸੇ ਇੱਕ ਬੈਂਕ ਦੇ ਨਾਲ ਗੱਲ ਕਰਕੇ ਹਰ ਘਰ ਦੇ ਉੱਤੇ ਹੀ ਸੋਲਰ ਸਿਸਟਮ ਲਵਾ ਦਿੱਤਾ ਜਾਵੇ ਤੇ ਉਹ ਬਿਜਲੀ ਬਿਲਕੁਲ 100% ਫ੍ਰੀ ਦੀ ਫ੍ਰੀ ਉਹ ਸਿਰਫ 200-300 ਰੁਪਇਆ ਕਿਸ਼ਤ ਆਉਣੀ ਆ ਮਹੀਨੇ ਦੀ ਬੈਂਕ ਦੀ ਉਹ ਓਨੀ ਕੁ ਘਰ ਦੇ ਛੱਡਿਆ ਕਰਨ ਤੇ ਬਿਜਲੀ ਬਿਲਕੁਲ ਫ੍ਰੀ ਕਰ ਲੈਣ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਲੁਧਿਆਣੇ ਵਾਲੀ ਸੜਕ ਤੇ ਵੀ ਲੱਗੇ ਮੈਂ ਲੁਧਿਆਣੇ ਤੇ ਵੀ ਲੱਗੇ ਪਟਿਆਲੇ ਵੀ ਲੱਗਿਆ ਜੀ ਉਹ ਲਾਉਣ ਲੱਗ ਰਿਹਾ ਜੀ ਹੁਣ ਦੂਜੀ ਗੱਲ ਨਾ ਜੀ ਆਪਣੇ ਹੁਣ ਨਾ ਇੱਕ ਜ਼ਰੂਰੀ ਕਰਤਾ ਸ਼ਹਿਰਾਂ ਵਿੱਚ ਜੀ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਵਿੱਚ ਜ਼ਰੂਰੀ ਕਰਤਾ ਕਿ ਜਦੋਂ ਅਸੀਂ ਕੋਠੀ ਨਵੀਂ ਬਣਾਉਂਦੇ ਹਾਂ ਨਾ ਆਪਣੀ ਕੋਠੀ ਨਵੀਂ ਬਣਾਉਣ ਵਾਲਾ ਇੱਕ ਬਜਟ ਨਾਲ ਤੁਸੀਂ ਜਿਹੜੇ ਸੋਲਰ ਸਿਸਟਮ ਦਾ ਵੀ ਨਾਲ ਰੱਖੋ ਉਹ ਹਰ ਕੋਠੀ ਦੇ ਉੱਪਰੋਂ ਬਜਟ ਦੇ ਵਿੱਚ ਉਹ ਲਾ ਜੀ ਸੋਲਰ ਸਿਸਟਮ ਲਾਓ ਇਹ ਕਰਤਾ ਜੀ ਪਹਿਲਾਂ ਹੋ ਗਿਆ ਵੈਸੇ ਭਗਵੰਤ ਮਾਨ ਸਰਕਾਰ ਨੂੰ ਲਾਜ਼ਮੀ ਕਰਨਾ ਚਾਹੀਦਾ ਕਿ ਉਹ ਸੋਲਰ ਸਿਸਟਮ ਤੋਂ ਬੰਦ ਵਧੇ ਪੈਨਲ ਲਾਉਣ ਹਰ ਘਰ ਦੇ ਵਿੱਚ ਤਾਂ ਕਿ ਬਿਜਲੀ ਸਾਡੀ ਸੂਰਜ ਤੋਂ ਪੈਦਾ ਹੋ ਸਕੇ ਆਪਣੀ ਜੀ ਆਲਰਾਈਟ ਅਕੀਦਾ ਸਾਹਿਬ ਟਾਈਮ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਕਰੋ ਫਿਰ ਵੀਕਐਂਡ ਇੰਜੋਏ ਤੁਸੀਂ ਤੁਹਾਡੀ ਸਵੇਰ ਤੇ ਸਾਡੀ ਰਾਤ ਤੇ ਤੁਸੀਂ ਆਪਾਂ ਮਿਲਦੇ ਹਾਂ ਹੁਣ ਮੰਡੇ ਵਾਲੇ ਦਿਨ ਤਦ ਤੱਕ ਇੰਜੋਏ ਯੋਰ ਡੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਦਰਸ਼ਕਾਂ ਸਰੋਤਾਂ ਜੀ ਧੰਨਵਾਦ ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ CNN ਟੋਰਾਂਟੋ